सत श्री अकाल जी, तुसीं देख रहे हो वॉइस ऑफ पंजाब टीवी ते मैं तुहाडे नाल बलविंदर सिंह ढींसा। तां अज्ज 9वें दिन भी कौमी इंसाफ मोर्चा वल्लों सीएम हाउस के वल 31 मैंबरी जत्था है जिहड़ा वो भेजा गया है। तां तुसीं देख सकदे हो मेरे पिछे जत्था है जिहड़ा वो चंडीगढ़ के बार्डर के कोल पहुँच चुका है। तां इत्थों सज्जे हत्थ हो के ये जत्था है जिहड़ा ये चंडीगढ़ के बार्डर वल मुड़ेगा। तो हर दिन की तरह अज भी इत्थे इन्हां नूं पुलिस वल्लों रोक लिया जाएगा। जे गल की जाए पिछले कुछ दिनों तो पुलिस का पैरा है जिहड़ा वो लगातार वाधा जा रहा है, लगातार फोर्सां की गिणती दे विच वाधा हुंदा जा रहा है। तो तुसीं देख सकदे हो कि जत्था जिहड़ा वो मोर्चे वाले स्थान पर पहुँच चुका है। मोर्चे तो मतलब जिहड़ा अगे चंडीगढ़ बार्डर जिधर जाता है, तो तुसीं देख सकदे हो कि इत्थे दूरी तीरी बैरीकेडिंग है जिहड़ी वह कर दित्ती गई है। पहला सिर्फ अगे चंडीगढ़ के बार्डर से ही बैरीकेडिंग सी, तो उस तो बाद जिहड़ा राह मुड़दा है चंडीगढ़ के बार्डर वाल 52-53 वाला इत्थे बैरीकेडिंग कर दित्ती गई। तो उस तो बाद जिहड़ी चंडीगढ़ पुलिस आ 8 फरवरी की घटना तो बाद बैरीकेटां दे पिछे हो गई, जिहड़ी पंजाब पुलिस आ उहदे अगे तैनात कर दित्ती गई। उस ते उस जिहड़े वाटर कैनन्स दे अगे जिहड़े बैरीकेट लगाए गए सी, तां उहनां तों अगे एक होर लेयर आ जिहड़ी उह पुलिस दे जवानां दी खड़ा दित्ती गई। उस तों बाद अगे फिर बैरीकेटिंग कर दित्ती गई, फिर अगे दोबारा पुलिस फोर्स आ जिहड़ी उह तैनात की गई। तो उस तो थोड़ा जिहा अगे आ तुसीं देख सकदे हो, थोड़ा जिहा अगे बैरीकेटिंग आ जिहड़ी उह कर दित्ती गई। तुसीं देख सकदे हो कि इधर भारी गिणती विच पुलिस फोर्स आ जिहड़ी उह तैनात की गई है, तो इत्थे बैरीकेड ने जिहड़े उह लगा दित्ते गए ने। तां जत्था है जिहड़ा उह अगे वध रिहा है। तां तुसीं देख सकदे हो एक होर गल दा इत्थे जिक्र बनता है कि यह जिहड़ी पुलिस का पहरा है वो काफ़ी ज़्यादा सख्त कर दिता गया है। पंजाब पुलिस के नाल नाल पंजाब पुलिस कमांडो फोर्स ते पंजाब पुलिस दे जिहड़े स्पैशल रिजर्व फोर्स होंगी SPG कमांडो वो तैनात ने जिहड़े वो किए गए ने। तो एक गल का इत्थे जिक्र बनता है, तुसीं आ देख सकदे हो कि वख्तरबंद ट्रैक्टर इत्थे तैनात किए गए ने। एक ट्रैक्टर इधर खड़ा है, दो ट्रैक्टर आ अगे खड़े ने, ते दो ट्रैक्टर होर अगे मोर्चे वाली थां ते खड़े ने। ये वो ट्रैक्टर ने जिहड़े दीनानगर विच जदों अत्तवादियों का हमला होया सी उदों इस्तेमाल किया गया सी इन्हां दा। तां खेतां दे विच वी जदों कोई माड़े अंसर छुप जाते सी, अत्तवादी छुप जाते सी, तां इन्हां ट्रैक्टरां दी मदद नाल ही उत्थे ऑपरेशन ने जिहड़े वह किए जाते सी। पर हुण सवाल यह खड़ा हुंदा है कि इन्हां बख्तरबंद इन्हां बुलेट प्रूफ ट्रैक्टरां नूं इत्थे लियाउण दी की लोड़ पई, क्योंकि ये तां शांतमई तरीके दे नाल मोर्चे दा कहना है कि असीं तां शांतमई तरीके दे नाल ही जा रहे हां, फिर पुलिस नूं अजिही की लोड़ पई सी जो अजिहे बख्तरबंद ट्रैक्टर ने जिहड़े इत्थे तैनात किए गए। तो तुसीं देख सकदे हो लगातार जत्थे ने जिहड़े वध रहे ने। अज्ज 9वां दिन है, तो अज्ज 31 मैंबर ने जिहड़े उह इत्थे पहुँचे ने। बैरीकेडिंग वधा दित्ती गई है मोहाली वाले पासे, जिहड़ा पहला राह खुल्ला हुंदा सी जिथे सिर्फ पुलिस मुलाजम खड़े हुंदे सी, तां उत्थे भी टिप्पर लगा दिते गए ने। तां तुसीं देख सकदे हो वाटर कैनन्स दे नाल ट्राले अते होर वाहन ने जिहड़े वह लगा दिते गए ने। तां लोकां वल्लों जिहड़े बुलेट प्रूफ ट्रैक्टर इत्थे इह लगाए गए ने, इन्हां ते तैनात इन्हां दी तैनाती ते जरूर सवाल ने जिहड़े उह चुके जा रहे ने। तां इक गल होर है कि पुलिस फोर्स आ जिहड़ी इत्थे हुण हज़ारां दी गिणती विच हो गई है। हर रोज़ इत्थों काफला जिहड़ा लंघदा है, तां हर रोज़ ही इह रस्ता है जिहड़ा उह बंद हुंदा है। तां तुसीं देख सकदे हो उस स्थान पर मोर्चे दे जिहड़ा जत्था है वह पहुँच गया है जिथे 8 फरवरी नूं सारी घटना वापरी सी। इत्थे ही टकराव हुंदा है चंडीगढ़ पुलिस दे नाल, उस तो बाद सारा घटनाक्रम तुहानूं पता है कि किस तरह वापरदा है। हाले जे गल की जाए तो पहला चंडीगढ़ पुलिस वालों FIR दर्ज की जाती है मोर्चे दे 7 आगूआं दे खिलाफ़, तो एक नाम अननोन पाया जाता है। उस तो बाद 10 फोटोआं जारी की जाती ने, तो हुण होर फोटोआं ने वो खबर सामने आई है कि जारी कर दित्तियां गईयां ने। हालांकि मोर्चे वालों सवाल चुके जाते हैं कि जिहड़ियां हुण फोटोआं जारी कीतियां ने इन्हां विच्चों पहलां कई बंदे अजिहे ने जिहड़े इत्थे मौजूद ही नहीं सी। तां तुसीं देख सकदे हो कि मोर्चे तो जिहड़ा रवाना जत्था होया सी उसनूं चंडीगढ़ दे बार्डर उत्ते रोक दित्ता गया है, ते हर रोज़ की तरह ही संगत आ जिहड़ी इत्थे
ਜ਼ਮੀਨ ਉੱਤੇ ਬੈਠ ਗਈ ਹੈ ਅਤੇ ਹੁਣ ਇਹਨਾਂ ਵੱਲੋਂ ਇੱਥੇ ਜਾਪ ਕੀਤਾ ਜਾਵੇਗਾ, ਸਤਨਾਮ ਵਾਹਿਗੁਰੂ ਦਾ ਅਤੇ ਪਾਠ ਕੀਤਾ ਜਾਵੇਗਾ। ਤਾਂ ਪਹਿਲਾਂ ਜਦੋਂ ਜੱਥਾ ਇੱਥੇ ਪਹੁੰਚਦਾ ਸੀ ਤਾਂ ਸਥਿਤੀ ਆ ਕਈ ਵਾਰ ਟਕਰਾਅ ਵਾਲੀ ਬਣ ਜਾਂਦੀ ਸੀ, ਪਰ ਹੁਣ ਥੋੜ੍ਹੀ ਜਿਹੀ ਸੁਰੱਖਿਆ ਜਿਹੜੀ ਉਹ ਮੋਰਚੇ ਵੱਲੋਂ ਵੀ ਵਧਾਈ ਗਈ ਹੈ। ਮੋਰਚੇ ਦੇ ਆਗੂਆਂ ਵੱਲੋਂ ਇਸ ਗੱਲ ਦਾ ਧਿਆਨ ਰੱਖਿਆ ਜਾਂਦਾ ਹੈ ਵੀ ਕੋਈ ਵੀ ਬਾਹਰੀ ਵਿਅਕਤੀ ਇਹਨਾਂ 31 ਮੈਂਬਰਾਂ ਤੋਂ ਇਲਾਵਾ ਇੱਥੇ ਨਾ ਪਹੁੰਚ ਸਕੇ। ਤਾਂ ਤੁਸੀਂ ਦੇਖ ਸਕਦੇ ਹੋ ਸੁਰੱਖਿਆ ਦੇ ਕਰੜੇ ਇੰਤਜ਼ਾਮ ਨੇ ਜਿਹੜੇ ਉਹ ਕੀਤੇ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਉਹ ਇੱਥੇ ਪਹੁੰਚੇ ਹੋਏ ਨੇ ਅਤੇ ਜੱਥੇ ਦੇ ਜਿਹੜੇ ਆਗੂ ਨੇ ਜਿਹੜੇ ਅੱਜ ਇਸ ਦੀ ਅਗਵਾਈ ਕਰ ਰਹੇ ਨੇ ਉਹ ਅੱਜ ਇੱਥੇ ਪਹੁੰਚੇ ਹੋਏ ਨੇ। ਤੁਸੀਂ ਹੁਣ 20 ਸਾਲ ਸਜ਼ਾ ਕਰੀ ਸੀ, 14 ਸਾਲ ਕੱਟ ਕੇ ਬੰਦਾ ਬਾਹਰ ਆ ਜਾਂਦਾ, ਪਰ ਤੁਸੀਂ ਹੁਣ 32 ਸਾਲ ਹੋ ਗਏ, ਨਾ ਰਿਹਾਅ ਕੀਤੇ ਨੇ ਅਤੇ ਨਾ ਤੁਹਾਡੀ ਕੋਈ ਮਨਸਾ ਰਿਹਾਅ ਕਰਨ ਦੀ। ਪਰ ਅਸੀਂ ਸਭ ਤੋਂ ਪਹਿਲਾਂ ਅਕਾਲ ਪੁਰਖ ਨੂੰ ਕਹਿੰਦੇ ਸੀ ਪਾਤਸ਼ਾਹ ਇਹ ਸਾਰਾ ਸੰਸਾਰ ਤੈਂ ਬਣਾਇਆ, ਇਹ ਧਰਤੀ 'ਤੇ ਜ਼ੁਲਮ ਹੋ ਰਿਹਾ, ਇਹ ਜ਼ੁਲਮ ਨੂੰ ਆਪ ਰੋਕ, ਤਾਂ ਕਿ ਦਰਦ ਨਾ ਆਇਆ। ਸਭ ਤੋਂ ਪਹਿਲਾਂ ਤੁਹਾਨੂੰ ਕਹਿੰਦੇ ਹਾਂ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ ਸਾਡੇ 'ਤੇ, ਖਾਲਸੇ ਕਿਰਪਾ ਕਰੋ, ਇਹ ਸਾਡੇ ਬੰਦੀ ਸਿੰਘ ਰਿਹਾਅ ਹੋਣ। ਦੂਜੀ ਸਾਡੀ ਬੇਨਤੀ ਬੇਅੰਤ ਨੂੰ, ਜਿਹੜਾ ਇਹ ਭਗਵੰਤ ਮਾਨ ਬੈਠਾ ਇਹਨੂੰ ਸਾਡੀ ਬੇਨਤੀ ਆ ਵੀ ਤੂੰ ਅੱਜ ਤੋਂ ਇੱਕ ਸਾਲ ਪਹਿਲਾਂ ਪਿੰਡਾਂ 'ਚ ਜਾ ਕੇ ਕੀ ਕਹਿੰਦਾ ਸੀ ਵੀ ਮੈਂ 24 ਘੰਟੇ ਬੇਇਨਸਾਫੀ ਜੋ ਹੋਈ ਆ, ਗੁਰੂ ਗ੍ਰੰਥ ਸਾਹਿਬ ਬੇਅਦਬੀ ਹੋਈ ਆ, ਮੈਂ ਇਨਸਾਫ ਜਾਊਂਗਾ। ਤੂੰ ਕਹਿੰਦਾ ਸੀ ਵੀ ਮੈਂ ਇੱਕ ਫਿਰ ਹਰਾ ਪਿੰਡ ਚੱਲੂਗਾ, ਸਾਰੇ ਬੰਦੀ ਸਿੰਘ ਰਿਹਾਅ ਹੋ ਜਾਣਗੇ। ਤੂੰ ਬਾਪੂ ਕੋਲ ਜਾ ਕੇ, ਬਾਪੂ ਸੂਰ ਸਿੰਘ ਕੋਲ ਜਾ ਕੇ ਆਇਆ ਤਾਂ ਉੱਥੇ ਕਹੀ ਬਾਪੂ ਜੀ ਇਹ ਸਰਕਾਰਾਂ ਧੱਕਾ ਕਰ ਰਹੀਆਂ ਨੇ, ਤਾਂ ਉੱਥੇ ਗੱਲ ਕਹੀ ਸੀ। ਉਸ ਤੋਂ ਬਾਅਦ ਤਾਂ ਬਾਪੂ ਸੂਰ ਸਿੰਘ ਕੋਲ ਜਾ ਕੇ ਤਾਂ ਇਹ ਗੱਲ ਵਾਰ ਵਾਰ ਕਹੀ ਕਿ ਜੇ ਮੈਂ ਆਇਆ ਮੇਰਾ ਹੰਨਾ ਹਰਾ ਪਿੰਡ ਆਇਆ ਮੈਂ ਰਿਹਾ ਕਰੂੰਗਾ। ਅੱਜ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਅੱਜ ਵਾਰ ਵਾਰ ਅੱਜ ਸਾਡਾ ਜਥਾ ਆ ਰਿਹਾ, ਅੱਜ 100 ਅੱਜ 1 ਮਹੀਨਾ 7 ਅਰਸੇ 7 ਦਿਨ ਹੋ ਗਏ ਇਹ ਮੋਰਚੇ ਚੱਲਦੇ ਨੂੰ, ਅਤੇ ਸਾਡੀ ਗੱਲ ਸੁਣੋ, ਬੰਦੀ ਸਿੰਘ ਨੂੰ ਰਿਹਾਅ ਕਰੋ। ਤੁਹਾਡਾ ਕੰਮ ਕੀ ਆ? ਤੁਹਾਡਾ ਕੰਮ ਆ, ਤੁਸੀਂ 92 ਤੁਹਾਡੇ MLA ਨੇ, ਉਹ 92 MLA ਜਿਹੜੇ ਹੈਗੇ ਨੇ ਉਹ ਮਤਾ ਪਾ ਕੇ ਅਸੈਂਬਲੀ ਦੇ ਵਿੱਚ ਉਹ ਰਾਜਪਾਲ ਨੂੰ ਭੇਜੋ, ਰਾਸ਼ਟਰਪਤੀ ਨੂੰ ਭੇਜੋ, ਉਸ ਤੋਂ ਬਾਅਦ ਸੋਚਾਂਗੇ ਵੀ ਤੁਸੀਂ ਇੱਧਰ ਨੂੰ ਚੱਲੇ ਹੋ। ਅਗਲੀ ਕਾਰਵਾਈ ਤੁਹਾਨੂੰ ਦੱਸਾਂ ਕੀ ਕਰਨੀ ਆ, ਪਹਿਲਾਂ ਆਹ ਕਾਰਵਾਈ ਕਰੋ ਕੇਰਲਾ ਦੀ ਤਰ੍ਹਾਂ ਵੀ ਮਤਾ ਪਾ ਕੇ, ਬਾਕੀ ਮੇਰੇ MLA ਨੇ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਹਾਨੂੰ ਲੋਕਾਂ ਨੇ ਮਨਾਇਆ, ਸੰਗਤ ਨੇ ਮਨਾਇਆ, ਸੰਗਤ ਦੇ ਭਾਵਨਾ ਨੂੰ ਦੇਖਦੇ ਹੋਏ ਜੇ ਮਤਾ ਨਹੀਂ ਪਾਉਂਦੇ ਤਾਂ ਤੁਸੀਂ ਅਸਤੀਫੇ ਦੇ ਘਰ ਨੂੰ ਆ ਜਾਓ। ਜਿਹੜਾ ਅਸਤੀਫਾ ਦੇ ਕੇ ਆਊਗਾ ਕੌਮ ਉਹਦੇ ਨਾਲ ਹੋਊਗੀ, ਜੇ ਦੁਬਾਰੇ ਚੋਣੇ ਅਸੀਂ ਪਹਿਲਾਂ ਉਹਨੂੰ ਜਿਤਿਆਵਾਂਗੇ, ਦੂਜੇ ਦਿਨ ਬਾਅਦ ਗੱਲ ਕਰਾਂਗੇ। ਹਰਿਆਣੇ ਵਿੱਚ ਇੱਕ MLA ਨੇ ਅਸਤੀਫਾ ਦਿੱਤਾ ਸੀ ਸਾਡੇ ਕਿਸਾਨਾਂ ਕਾਨੂੰਨਾਂ ਦੇ ਉਹਨਾਂ ਵਿਰੁੱਧ ਵੀ ਇਹ ਗਲਤ ਨੇ, ਜੋ ਦੁਬਾਰਾ ਜਿਮਣੀ ਚੋਣ ਹੋਈ ਤਾਂ ਉਹਨੂੰ ਪਬਲਿਕ ਨੇ ਉਹਨੂੰ ਦੁਬਾਰਾ ਜਿੱਤਿਆ ਆ। ਅਸੀਂ ਵਾਅਦਾ ਕਰਦੇ ਹਾਂ ਭਗਵੰਤ ਮਾਨ ਨੂੰ ਵੀ ਕਹਿੰਦੇ ਹਾਂ ਤੂੰ ਸਿੱਟ ਕੇ ਚਾਬੀਆਂ ਆ ਜਾ ਪੰਜਾਬ ਨੂੰ, ਤੂੰ ਪੰਜਾਬ ਦਾ ਬਣ, ਤੂੰ ਕੇਜਰੀਵਾਲ ਦਾ ਨਾ ਬਣ, ਤੂੰ ਪੰਜਾਬ ਦਾ ਬਣ, ਤੂੰ ਦਿੱਲੀ ਦਾ ਨਾ ਬਣ, ਦਿੱਲੀ ਦਾ ਉਹ ਬਣਾ ਦੱਲਾ ਹੋਵੇ, ਤੂੰ ਦੱਲੇ ਵਾਲੀ ਗੱਲ ਨਾ ਕਰ, ਜੇ ਤੂੰ ਦੱਲੇ ਵਾਲੀ ਗੱਲਾਂ ਕਰੇਗਾ ਤਾਂ ਪੰਜਾਬੀ ਨੂੰ ਕੋਈ ਪਸੰਦ ਨਹੀਂ ਆਊ ਤੇਰੀ ਗੱਲ। ਸੋ ਮੈਂ ਫਿਰ ਬੇਨਤੀ ਕਰਦਾ ਕਿ ਅੱਜ ਹੀ ਮਤਾ ਪਾ ਕੇ ਅਸੈਂਬਲੀ ਦੇ ਵਿੱਚ ਉਹ ਤੁਸੀਂ ਰਾਜਪਾਲ ਨੂੰ ਭੇਜੋ, ਰਾਸ਼ਟਰਪਤੀ ਨੂੰ ਭੇਜੋ ਅੱਗੇ, ਅਤੇ ਆ ਕੇ ਪੰਜਾਬ ਵਿੱਚ ਖੜ੍ਹ ਜਾਓ, ਅਸੀਂ ਤੁਹਾਡੇ ਨਾਲ ਹਾਂ। ਪਰ ਜੇਕਰ ਤੁਸੀਂ ਸਾਤੋਂ ਵੋਟਾਂ ਲੈ ਕੇ ਚੁਟਕਲੇ ਸਲਾ ਕੇ ਵੋਟਾਂ ਲੈ ਲਈਆਂ, ਤੁਸੀਂ ਸਮਝੋਗੇ ਵੀ ਚੁਟਕਲੇ ਸਲਾ ਕੇ ਵੋਟਾਂ ਮਿਲ ਗਈਆਂ, ਹੁਣ ਵੀ ਅਸੀਂ ਪਰ ਪੰਜਾਬ ਹੀ ਵੋਟਾਂ ਲਈਆਂ, ਮੁੱਖ MLA ਬਣ ਕੇ ਮੁੱਖ ਮੰਤਰੀ ਬਣ ਗਏ, ਇਹ ਭੁਲੇਖਾ ਖਾ ਜਾ, ਤੇਰੇ ਪੈਰਾਂ ਥੱਲੇ ਅੱਗ ਮਚਾ ਦਾਂਗੇ ਅੱਗ, ਤੈਨੂੰ ਇਹ ਜੀਣਾ ਦੁੱਬਰ ਕਰ ਦਿਆਂਗੇ, ਇਹ ਸਾਡੀ ਸ਼ੁਰੂਆਤ ਆ। ਇੱਦੋਂ ਬਾਅਦ ਅਸੀਂ ਨਵੇਂ ਮੋਰਚੇ ਵੱਢਾਂਗੇ, ਨਵੀਆਂ ਨਵੀਆਂ ਗੱਲਾਂ ਕਰਾਂਗੇ, ਨਵੇਂ ਨਵੇਂ ਅਸੀਂ ਪੈਂਤਲੇ ਵਰਤਾਂਗੇ, ਅਸੀਂ ਨਵੇਂ ਨਵੇਂ ਪੈਂਤਲੇ ਵਰ ਕੇ ਜਿਵੇਂ ਅਬਦਾਲੀ ਨੂੰ ਉੱਥੋਂ ਭਜਾਇਆ ਸੀ ਤੈਨੂੰ ਵੀ ਉੱਥੋਂ ਭਜਾਵਾਂਗੇ। ਤੂੰ ਬਹੁਤ ਮਾੜਾ ਬੰਦਾ ਨਿਕਲਿਆ, ਸਾਨੂੰ ਇਹ ਤੂੰ ਪਿੰਡ ਦਾ ਬੰਦਾ, ਤੂੰ ਪਿੰਡ ਨੂੰ ਜਾਣਦਾ, ਪਿੰਡਾਂ ਦਾ ਰਹਿਣ ਵਾਲਾ, ਤਾਂ ਇੱਕ ਵੀ ਗੱਲ ਤਾਂ ਕੌਮ ਦੀ ਨਹੀਂ ਕੀਤੀ, ਪੰਜਾਬ ਦੀ ਨਹੀਂ ਕੀਤੀ, ਜਿੰਨੀਆਂ ਗੱਲਾਂ ਕੀਤੀਆਂ ਨੇ ਤਾਂ ਕੇਜਰੀਵਾਲ ਦੀਆਂ ਕੀਤੀਆਂ ਨੇ, ਪੰਜਾਬ ਦਾ ਭੁਗਤਾਂ ਪਾਣੀ ਬਾਰੇ ਕੋਈ ਗੱਲ ਨਹੀਂ ਕਰੀ, ਤਾਂ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਕਰੀ, ਪੰਜਾਬ ਦਾ ਪੈਸਾ ਲੁੱਟ ਲੁੱਟ ਕੇ ਹੋਰਾਂ ਅਖਬਾਰਾਂ 'ਚ ਇਸ਼ਤਿਹਾਰ ਦੇ ਰਿਹਾ, ਤੂੰ ਪੰਜਾਬ ਨੂੰ ਲੁੱਟ ਰਿਹਾ, ਤੂੰ ਦੂਜਾ ਲੁਟੇਰਾ, ਤੂੰ ਅਬਦਾਲੀ ਆ, ਤੂੰ ਲੋਟੂ ਆ, ਤੂੰ ਪੰਜਾਬ ਦਾ ਭਲਾ ਕਰਨ ਵਾਲਾ ਨਹੀਂ। ਸਿੱਧਾ ਹੋ ਕੇ ਬੰਦਾ ਪੁੱਤ ਬਣ ਕੇ ਅਸੈਂਬਲੀ 'ਚ ਮਤਾ ਪਾ, ਸਾਡੇ ਸਿੰਘ ਰਿਹਾਅ ਕਰਾ, ਔਰ ਗੁਰੂ ਗ੍ਰੰਥ ਸਾਹਿਬ ਚਾਹੇ ਉਹ ਗੀਤਾ ਹੋਵੇ, ਚਾਹੇ ਰਮਾਇਣ ਹੋਵੇ, ਚਾਹੇ ਕੋਈ ਵੀ ਧਾਰਮਿਕ ਗ੍ਰੰਥ ਆ, ਕਿਸੇ ਗ੍ਰੰਥ ਦੀ ਬੇਅਦਬੀ ਹੋਵੇ, ਬਰਾਬਰ ਕਾਨੂੰਨ ਬਣਾਓ, ਇੱਕ ਐਸਾ ਸਖਤ ਕਾਨੂੰਨ ਬਣਾਓ ਵੀ ਉਹ ਬੰਦਿਆਂ ਨੂੰ 20-20 ਸਾਲ ਸਜ਼ਾ ਹੋਣੀ ਚਾਹੀਦੀ ਆ, ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ, ਕਿਉਂਕਿ ਗੁਰੂ ਮਹਾਰਾਜ ਪਾਤਸ਼ਾਹ ਸਾਨੂੰ ਸਮਝਾਉਂਦੇ, ਸਾਨੂੰ ਦੱਸਦੇ ਨੇ ਵੇਦ ਤੇ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰਾ, ਸਾਰੇ ਵੇਦ ਦਾ ਜਿੰਨੇ ਸ਼ਾਸਤਰ ਨੇ ਸਾਰੇ ਸੱਚੇ ਨੇ, ਇਹ ਸੱਚਿਆਂ ਦੀ ਰੱਖਿਆ ਕੀ ਨਹੀਂ ਕਰਨੀ ਆ, ਇਹ ਸਰਕਾਰਾਂ ਫਰਜ਼ ਬਣਦਾ, ਜੇ ਸਰਕਾਰਾਂ ਨਹੀਂ ਕਰਨਗੀਆਂ ਤਾਂ ਫਿਰ ਭਾਈ ਇਹ ਸੰਘ ਦਾ ਫਰਜ਼ ਬਣਦਾ, ਆ ਸੰਗਤਾਂ ਦਾ ਫਰਜ਼ ਨਿਭਾ ਰਹੀ ਆ, ਤੁਸੀਂ ਆਪਣਾ ਫਰਜ਼ ਨਿਭਾਓ। ਜੇਕਰ ਤੁਸੀਂ ਇੱਧਰ ਨੂੰ ਚੱਲੋਗੇ ਤਾਂ ਇਹ ਸੰਗਤ ਤੋਂ ਜਵਾਬ ਮੰਗੂਗੀ, ਤੁਹਾਨੂੰ ਜਵਾਬ ਦੇਣਾ ਪੈਣਾ। ਮੈਂ ਬੇਨਤੀ ਕਰੂੰਗਾ ਸਾਰੀ ਸੰਗਤ ਨੂੰ ਕਿ ਆਪਾਂ ਬਹਿ ਕੇ
ਕੇ ਜਾਪ ਕਰਨਾ ਸਿਮਰਨ ਕਰਨਾ ਸਿਮਰਨ ਐਡੀ ਵੱਡੀ ਤਾਕਤ ਆ ਇਹ ਸਾਨੂੰ ਜਮਾਂ ਤੋਂ ਸਲਾਉਂਦਾ ਜਮਾਂ ਤੋਂ ਇਹ ਤਾਂ ਚੀਜ਼ ਹੀ ਕੁਛ ਨਹੀਂ ਇਹਨਾਂ ਦਾ ਤੜਕੇ ਨੂੰ ਭੜਾਕਾ ਪੈ ਜਾਣਾ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ ਇਹਨਾਂ ਦੀ ਖੇਡ ਇੱਕ ਸਾ ਆਇਆ ਨਾ ਆਇਆ ਕਿੱਡੇ ਕਿੱਡੇ ਕੁ ਰਾਜੇ ਨੇ ਇਹ ਕੁਛ ਨਹੀਂ ਹੈਗੇ ਔਰੰਗਜ਼ੇਬ ਦੇਖ ਲੈ ਇੱਥੇ ਫਿਰਦਾ ਹੀ ਬਟਾਲ ਦਾ ਉਹਨੂੰ ਸਰਹੰਦ ਮੈਂ ਸਰਹੰਦ ਬੈਠਾ ਜਿੰਦਾ ਉਹਦਾ ਕੋਈ ਅੱਜ ਕੁਛ ਇਸ ਕਰਕੇ ਕੁਛ ਨਹੀਂ ਹੁੰਦੇ ਮੂਲ ਹੀ ਹੁੰਦੇ ਨੇ ਪਰ ਜੇ ਆਪ ਜਿਸ ਆਪਾਂ ਤਕੜੇ ਹੋ ਜਾਈਏ ਤਾਂ ਆਪਾਂ ਤਕੜੇ ਹੋਵੋ ਸਾਰੇ ਤਕੜੇ ਹੋ ਕੇ ਲੜਾਈ ਲੜਨੀ ਆ ਇਹ ਜਥੇ ਲਗਾਤਾਰ ਆਉਣਗੇ ਇਦੋਂ ਬਾਅਦ ਅਸੀਂ ਜੇ ਮਲੋਟ ਦੇ ਵਿੱਚ ਅਸੀਂ ਕਰਿਆ ਸੀ MLA ਭਜਾਇਆ ਸੀ ਉਹ ਇਸ ਤਰ੍ਹਾਂ ਮੂੰਹ ਜਵੰਦੀ ਕਰਕੇ ਭਜਾਵਾਂਗੇ ਇਹਨਾਂ ਨੂੰ ਜੇ ਸਾਡੀ ਨਾਲ ਨਾ ਗੱਲ ਸੁਣੀ ਕਿਉਂਕਿ ਸੰਗਤ 'ਚ ਬਹੁਤ ਜ਼ਿਆਦਾ ਰੋਹ ਆ ਬਹੁਤ ਜ਼ਿਆਦਾ ਰੋਹ ਆ ਬਹੁਤ ਗੁੱਸਾ ਇਹ ਗੁੱਸਾ ਕੰਟਰੋਲ ਨਹੀਂ ਹੋਣਾ ਜੇਕਰ ਸਾਡੀ ਨਾ ਗੱਲ ਸੁਣੇਗੀ ਫਿਰ ਮੈਂ ਬੇਨਤੀ ਕਰਦਾ ਮੀਡੀਆ ਨੂੰ ਬੇਨਤੀ ਕਰਦਾ ਕਿ ਮੀਡੀਆ ਜੀ ਤੁਸੀਂ ਸਾਡਾ ਬੜਾ ਸਾਥ ਦਿੱਤਾ ਜੋ ਦਿੱਲੀ ਮੋਰਚਾ ਲੱਗਿਆ ਹੁਣ ਵੀ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਅਸੀਂ ਚਾਹੁੰਦੇ ਹਾਂ ਵੀ ਦੇਖੋ ਕਿਸੇ ਨਾਲ ਬੇਇਨਸਾਫੀ ਨਾ ਹੋਵੇ ਕਿਸੇ ਨਾਲ ਵੀ ਨਾ ਬੇਇਨਸਾਫੀ ਹੋਵੇ ਬੇਇਨਸਾਫੀ ਹੋ ਰਹੀ ਆ ਬੇਇਨਸਾਫੀ ਨੂੰ ਇਹਨੂੰ ਜੇ ਦੂਰ ਕਰਨ ਵਾਸਤੇ ਤੁਸੀਂ ਸਾਡਾ ਸਾਥ ਦਿਓ ਮੋਰਚਾ ਸਾਥ ਦਿਓ ਸੱਚ ਦਾ ਸਾਥ ਦਿਓ ਅਸੀਂ ਜਦੋਂ ਮੈਂ ਜੇਲ੍ਹ ਦੇ ਵਿੱਚ ਸੀ ਨਾਭੇ ਜੇਲ੍ਹ ਦੇ ਵਿੱਚ ਤਾਂ ਉੱਥੇ ਜਦੋਂ ਸਰਕਾਰ ਬਣੀ ਆ ਬੇਅੰਤ ਦੀ ਜਦੋਂ ਸਰਕਾਰ ਬਣੀ ਤਾਂ ਮਨਜਿੰਦਰ ਬਿੱਟਾ ਜਿਉਂਦਾ ਮੈਂ ਮਰੇ ਦੀ ਗੱਲ ਨਹੀਂ ਜਿਉਂਦੀ ਗੱਲ ਕਰਦਾ ਮਨਜਿੰਦਰ ਬਿੱਟਾ ਜਿਉਂਦਾ ਬੈਠਾ ਜੇਲ੍ਹ ਮੰਤਰੀ ਬਣ ਗਿਆ ਇਹ ਸਾਨੂੰ ਕਹਿਣ ਲੱਗਿਆ ਮੈਂ ਜੇਲ੍ਹ ਦਾ ਦੌਰਾ ਕਰਨਾ ਅਸੀਂ ਕਿਹਾ ਜੇਲ੍ਹ ਦਾ ਦੌਰਾ ਸਾਡੇ ਬੈਠੇ ਨਹੀਂ ਹੋ ਸਕਦਾ ਤੂੰ ਪਾਪੀ ਬੰਦਾ ਤੂੰ ਭ੍ਰਿਸ਼ਟ ਬੰਦਾ ਤੂੰ ਮਾੜਾ ਬੰਦਾ ਤੈਨੂੰ ਜੇਲ੍ਹ ਤੇਰਾ ਜੇਲ੍ਹ ਪੈ ਨਹੀਂ ਧਰਨ ਦੇਣਾ ਅਸੀਂ ਡੇਢ ਸਾਲ ਦੋ ਸਾਲ ਕਿੰਨਾ ਚਿਰ ਰਿਹਾ ਮੰਤਰੀ ਤੁਹਾਨੂੰ ਪਤਾ ਹੋਊਗਾ ਅਸੀਂ ਨਾਭੇ ਜੇਲ੍ਹ ਨੂੰ ਵੜਨ ਨਹੀਂ ਦਿੱਤਾ ਗੇਟ ਦੰਦ ਨਹੀਂ ਆਉਣ ਦਿੱਤਾ ਇਹਨੂੰ ਇਹਨੂੰ ਬਾਹਰ ਭਜਾਇਆ ਇਹ ਜਿੰਨਾ ਚਿਰ ਅਸੀਂ ਨਹੀਂ ਭਜਾਉਂਦੇ ਇਹਨਾਂ ਨੂੰ ਓਨਾ ਚਿਰ ਸਾਡੇ ਬਸ ਦੀ ਗੱਲ ਨਹੀਂ ਚ ਰਹਿਣੀ ਅਸੀਂ ਇਹਨਾਂ ਨੂੰ ਬਿਲਕੁਲ ਪਿੰਡ 'ਚ ਨਹੀਂ ਵੜਨ ਦੇਣਾ ਅਸੀਂ ਹੁਣੇ ਹੀ ਸੇਧ ਹੋਈ ਮੈਂ ਬੇਨਤੀ ਕਰੂੰ ਕੌਮੀ ਮੋਰਚੇ ਨੂੰ ਕਿ ਇਹ ਜਿਹੜਾ ਆਪਾਂ ਕਰ ਰਹੇ ਹਾਂ ਇਹ ਵਧੀਆ ਕਰ ਰਹੇ ਹਾਂ ਪਰ ਹੁਣ ਇਹਨੂੰ ਹੋਰ ਤੇਜ਼ ਕਰੀਏ ਬਾਕੀ ਮੇਰੀ ਦੂਜੀ ਬੇਨਤੀ ਆ ਵੀਰ ਮੁਲਾਜ਼ਮਾਂ ਨੂੰ ਜੇ ਸਾਡੇ ਪੁਲਿਸ ਮੁਲਾਜ਼ਮ ਜਿੰਨੇ ਵੀ ਇਹਨੂੰ ਮੇਰੀ ਬੇਨਤੀ ਆ ਕਿ ਜਿਹੜੀ 8 ਤਰੀਕ ਘਟਨਾ ਹੋਈ ਆ ਬੜੀ ਮੰਦਭਾਗ ਘਟਨਾ ਸੀ ਉਹਦੇ ਬਾਰੇ ਸਾਰਿਆਂ ਨੂੰ ਪਤਾ ਤੁਹਾਨੂੰ ਵੀ ਚਲੋ ਜੋ ਹੋ ਗਿਆ ਆਪਾਂ ਸਾਰੇ ਕੱਪ ਆਈ ਹਾਂ ਅੱਗੇ ਵਾਸਤੇ ਕੋਈ ਵੀ ਘਟਨਾ ਹੀ ਨਹੀਂ ਹੋਣੀ ਚਾਹੀਦੀ ਕਿਉਂਕਿ ਵਿੱਚ ਕੋਈ ਨਾ ਕੋਈ ਬੰਦੇ ਆਨਸਰ ਗਲਤ ਆਨਸਰ ਆ ਜਾਂਦੇ ਨੇ ਜਿਹੜੇ ਉਹ ਤੁਹਾਨੂੰ ਵੀ ਨਹੀਂ ਪਤਾ ਹੁੰਦਾ ਸਾਨੂੰ ਵੀ ਨਹੀਂ ਪਤਾ ਹੁੰਦਾ ਉਹਨਾਂ ਬੰਦਾ ਤੁਸੀਂ ਵੀ ਖਿਆਲ ਰੱਖਣਾ ਚਲੋ ਅਸੀਂ ਤਾਂ ਰੱਖਣੀ ਆ ਪਰ ਇਹ ਬੇਨਤੀ ਆ ਨਾਲ ਮੇਰੀ ਬੇਨਤੀ ਇਹ ਵੀ ਆ ਮੁਲਾਜ਼ਮ ਵੀਰਾਂ ਨੂੰ ਕਿ ਭਾਈ ਗੁਰੂ ਗ੍ਰੰਥ ਸਾਹਿਬ ਤੁਹਾਡਾ ਵੀ ਆ ਸਾਡਾ ਵੀ ਆ ਧਾਰਮਿਕ ਗ੍ਰੰਥ ਤੁਹਾਡੇ ਵੀ ਨੇ ਸਾਡੇ ਵੀ ਕਾਨੂੰਨ ਤੁਸੀਂ ਰਾਜ ਕਰਦੇ ਤੁਸੀਂ ਕਾਨੂੰਨ 'ਚ ਡਿਊਟੀ ਕਰਦੇ ਹੋ ਉਹ ਕਾਨੂੰਨ ਜੇਲ੍ਹ 'ਚ ਬੈਠੇ ਸੋ ਕਾਨੂੰਨ ਦੇ ਮੁਤਾਬਕ ਅਸੀਂ ਰਿਹਾਈ ਮੰਗਦੇ ਹਾਂ ਵੀ ਕਾਨੂੰਨੀ ਤੌਰ 'ਤੇ ਰਿਹਾਈ ਹੋਣੀ ਚਾਹੀਦੀ ਆ ਅਸੀਂ ਕਾਨੂੰਨ ਤੋਂ ਬਾਹਰ ਜਾਣ ਦੀ ਬਿਲਕੁਲ ਗੱਲ ਨਹੀਂ ਕਰਦੇ ਸੋ ਮੇਰੀ ਸਾਰਿਆਂ ਨੂੰ ਬੇਨਤੀ ਆ ਜਿੰਨੇ ਵੀ ਇੱਥੇ ਆਏ ਹੋ ਸਭ ਨੂੰ ਜੀਆਂ ਵੀ ਕਹਿਣਾ ਨਾਲ ਇਹ ਵੀ ਕਹਿਣਾ ਵੀ ਇੱਥੇ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ ਸਾਨੂੰ ਗੁਰੂਆਂ ਦੀ ਬਖਸ਼ਿਸ਼ ਆ ਪਹਿਲਾਂ ਮਰਨ ਕਬੂਲ ਜੀਵਨ ਕੀ ਸਾਡਾ ਆਸ ਹੋ ਸਵਰੇਣ ਕਾ ਤਾਂ ਆਓ ਹਮਾਰੇ ਪਾਸ ਔਰ ਸਾਨੂੰ ਗੁਰੂਆਂ ਦਾ ਇਹ ਫਲਸਫਾ ਵੀ ਜਦੋਂ ਅਸੀਂ ਚੱਲਦੇ ਹਾਂ ਇਹ ਤਾਂ ਅਸੀਂ ਧਰਨਾ ਦੇਣ ਜਾ ਰਹੇ ਹਾਂ ਅਸੀਂ ਉਹਦੇ ਕੋਠੀ ਅੱਗੇ ਜਾ ਰਹੇ ਹਾਂ ਸਾਨੂੰ ਉੱਥੇ ਜਾਣ ਨਹੀਂ ਦਿੰਦੇ ਰੋਕਿਆ ਜਾਂਦਾ ਅੱਜ ਤਾਂ ਮੈਂ ਭਗਵੰਤ ਮਾਨ ਨੂੰ ਇਹ ਗੱਲ ਕਹਿਣਾ ਭਗਵੰਤ ਮਾਨ ਜੇ ਤੇਰੇ ਮਨ ਦਾ ਚਾਅ ਆ ਮੈਂ ਗੁਰੂ ਤੇਗ ਬਹਾਦਰ ਦਾ ਪੁੱਤਰ ਹਾਂ ਜੇ ਤੇਰੇ ਮਨ ਨੂੰ ਚਾਅ ਆ ਮੋਦੀ ਜੇ ਤੇਰੇ ਮਨ ਨੂੰ ਚਾਅ ਆ ਤਾਂ ਤੂੰ ਇੱਕ ਵਾਰੀ ਮੰਗ ਸਹੀ ਮੈਂ ਚੱਲ ਕੇ ਆਪਣਾ ਸਿਰ ਤੇਰੇ ਦਰ 'ਤੇ ਦੇਖ ਦੇਊਂਗਾ ਤੂੰ ਸਿਰ ਵੱਢਣ ਵਾਲਾ ਬਣ ਮੈਂ ਦੇਣ ਵਾਲਾ ਖੜਾ ਤੁਹਾਡੇ ਸਾਹਮਣੇ ਕੋਈ ਬੋਲ ਸਾਨੂੰ ਸਾਡੇ ਗੁਰੂਆਂ ਦੀ ਥਾਪਣਾ ਜੋ ਸਾਡੇ ਗੁਰੂਆਂ ਨੇ ਕਰਿਆ ਅਸੀਂ ਉਹੀ ਕਰਨਾ ਚਾਹੁੰਦੇ ਹਾਂ ਭੈ ਕਹਿ ਕੋ ਦੇ ਦਿੰਦਾ ਨਾ ਭੈ ਮਾਨ ਤਾਨ ਨਾ ਕਿਸੇ ਨੂੰ ਅਸੀਂ ਡਰ ਦਿੰਦੇ ਹਾਂ ਨਾ ਅਸੀਂ ਡਰਦੇ ਹਾਂ ਮੇਰੀ ਫਿਰ ਬੇਨਤੀ ਆ ਕਿ ਇਹਦਾ ਪ੍ਰਸ਼ਾਸਨ ਉਹ ਪੂਰਾ ਸਾਡਾ ਸਾਥ ਦੇਵੇ ਕਿਉਂਕਿ ਪ੍ਰਸ਼ਾਸਨ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ ਇੱਦਾਂ ਦੀਆਂ ਗੱਲਾਂ ਕਰਕੇ ਇਹ ਮੋਰਚੇ ਨੂੰ ਖਰਾਬ ਨਾ ਹੋਣ ਦਿਓ ਇਹ ਮੋਰਚਾ ਸੱਚ ਦੇ ਲੱਗਿਆ ਨਿਆਂ 'ਤੇ ਲੱਗਿਆ ਨਿਆਂ ਤਾਂ ਮਿਲਣਾ ਸਾਰੇ ਮੰਗਾਂਗੇ ਹਰ ਇੱਕ ਨੂੰ ਨਿਆਂ ਮਿਲਣਾ ਚਾਹੀਦਾ ਕਿਸੇ ਤੋਂ ਵੀ ਕੋਈ ਇੱਥੇ ਆਉਂਦਿਆਂ ਜਾਂਦਿਆਂ ਗਲਤੀ ਹੋਵੇ ਮੇਰੇ ਤੋਂ ਵੀ ਬੋਲਦਿਆਂ ਗਲਤ ਮਾਫੀ ਮੰਗਦਾ ਕਿਸੇ ਤਰ੍ਹਾਂ ਦੀ ਗਲਤੀ ਹੋਵੇ ਮਾਫੀ ਮੰਗਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨਿਹਾਲ ਅੱਜ ਨਵੇਂ ਦਿਨ ਦਾ ਨਵਾਂ ਜੱਥਾ ਹੈ ਜਿਹੜਾ ਉਹ ਇੱਥੇ ਪਹੁੰਚ ਗਿਆ ਹੈ ਅਤੇ ਸ਼ਾਂਤਮਈ ਤਰੀਕੇ ਨਾਲ ਉਹਨਾਂ ਵੱਲੋਂ ਬੈਠ ਕੇ ਹੁਣ ਇੱਥੇ ਸਤਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਕੀਤਾ ਜਾਵੇਗਾ ਪਾਠ ਕੀਤਾ ਜਾਵੇਗਾ ਉਸ ਤੋਂ ਬਾਅਦ ਇਹ ਜੱਥਾ ਹੈ ਜਿਹੜਾ ਉਹ ਵਾਪਸ ਚਲਾ ਜਾਵੇਗਾ ਜੇ ਗੱਲ ਕੀਤੀ ਜਾਵੇ ਪਹਿਲੇ ਦਿਨਾਂ ਦੇ ਵਿੱਚ ਜਦੋਂ ਪਹਿਲੇ ਦਿਨ ਜੱਥਾ ਪਹੁੰਚਿਆ ਸੀ ਤਾਂ ਥੋੜ੍ਹੀ ਦੇਰ ਦੇ ਵਿੱਚ ਹੀ ਸਾਰੇ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਇੱਕ ਬੰਦੇ ਨੂੰ ਛੱਡ ਦਿੱਤਾ ਗਿਆ ਸੀ ਕਿਉਂਕਿ ਉਸਦਾ ਛੋਟਾ ਬੱਚਾ ਨਾਲ ਸੀ ਤਾਂ ਹੁਣ ਅੱਜ ਨੌਵਾਂ ਦਿਨ ਆ ਨੌ ਦਿਨ ਤੋਂ ਲਗਾਤਾਰ ਜੱਥੇ ਆ ਰਹੇ ਨੇ ਅਤੇ ਇੱਥੇ ਸਤਨਾਮ ਵਾਹਿਗੁਰੂ ਦਾ ਜਾਪ ਕਰਕੇ ਅਤੇ ਪਾਠ ਕਰਕੇ ਵਾਪਸ ਮੁੜ ਰਹੇ ਨੇ ਜਦਕਿ ਜੇ ਗੱਲ ਕੀਤੀ ਜਾਵੇ ਇੱਕ ਦਿਨ ਟਕਰਾਅ ਹੁੰਦਾ ਹੈ 8 ਫਰਵਰੀ ਵਾਲੇ ਦਿਨ ਟਕਰਾਅ ਹੁੰਦਾ ਹੈ ਤਾਂ ਤੁਸੀਂ ਦੇਖ ਸਕਦੇ ਹੋ ਉਸ ਤੋਂ ਬਾਅਦ ਲਗਾਤਾਰ ਸੁਰੱਖਿਆ ਵੱਧਦੀ ਹੈ ਪਹਿਲਾਂ ਤਾਂ ਇੱਥੇ ਉਹ ਸਾਹਮਣੇ ਤੁਹਾਨੂੰ ਦਿਖਾਉਣਾ ਚਾਹਾਂਗੇ ਜਿੱਥੇ
पीले रंग के बैरीकेड ने उन्होंने अगे चंडीगढ़ पुलिस खड़ी होंगी सी तो वह 8 तरीक तो बाद पुलिस पिछे हो गई तो उत्थे पंजाब पुलिस तैनात कर दी गई। उस तो बाद पंजाब पुलिस के अगे एक बैरीकेडिंग कर दी गई उत्थे उसके अगे पंजाब पुलिस तैनात कर दी गई। तो इधर वाले पासे तुसीं देख सकते हो ट्रक टिप्पर ते बैटर कैननां जिहड़ियां खड़ियां ने। तो कल आह जिहड़े बख्तरबंद ट्रैक्टर ने आ पिछे तुहानूं दिखाउणा चाहांगे आ जिहड़े बख्तरबंद बुलेट प्रूफ ट्रैक्टर ने। तो 5 अजिहे ट्रैक्टर ने जिहड़े उह वी इत्थे खड़ा दिते गए ने सुरक्षा के मद्देनज़र। उही ट्रैक्टर ने जिहड़े दीनानगर विच ऑपरेशनां वेले यूज़ किए गए सी जदों अत्तवादी हमला होया सी। तां इह वी दस्सिया जांदा है कि इह पुराने समें विच वी इह ट्रैक्टर यूज़ किए जांदे सी जदों पंजाब दे विच काला दौर सी। तां उही ट्रैक्टर इत्थे खड़ाउण नूं लै के जरूर मोर्चे दे आगूआं ते संगत वल्लों सवाल चुक्किया जा रिहा है कि आखिर सरकार नूं अजिहा की डर है कि 31 बंदिआं दे जत्थे तों डरदे मारे इन्नी ज़्यादा फोर्स हज़ारां विच तैनात कीती गई है। इस तरह के वाहन ने जिहड़े उह तैनात कीते गए ने। तां हुण देखणा होवेगा कि अगे कौमी इंसाफ मोर्चा होर किहड़ी रणनीति घड़दा है। तां कैमरा परसन अमित राठी नाल मैं बलविंदर सिंह ढींसा वॉइस ऑफ पंजाब लई चंडीगढ़।